अस्सलाम वालेकुम। टिकट कितने हैं ऊपर? 300। कहाँ से हमें टिकट? वो कॉर्नर पे सीढ़ी उतरेंगे ना, ये कॉर्नर पे ये यार अभी हाँ अस्सलाम वालेकुम। Guys, ticket is 300. Here is the most beautiful place in Lahore. Eiffel Tower is located in Beira town in Lahore. If you want to go high, the ticket is 300 $. टिकट ले ली बहुत कितने मिल रही है टिकट हो थले के बने कौन इतनी मिसाल। अस्सलाम वालेकुम। मैं ना हूँ इधर बैरिया। उसी बोल रहे आप बोलो मम्मा का सरप्राइज कैसा लगा? Sorry.
ਰਾਤਾਂ ਦੀ ਜਿਹੜੀ ਸੌਂ ਚੋਂ ਮੈਂ ਚਿੱਲ ਮਾਰਦਾ ਸਵੇਰੇ ਜਾਂਦਾ 9 ਵਜੇ 5 ਵਜੇ ਆ ਜਾਂਦਾ ਡਿਜ਼ਾਈਨ ਦੇ ਵਿੱਚ ਨਾ ਕੰਮ ਮੈਂ ਕੀਤੀ ਮੈਂ ਪਹਿਲੇ ਡਿਜ਼ਾਈਨ ਨਹੀਂ ਕੀਤੀ ਕੋਈ ਉਹਨੂੰ ਨਾ ਕੋਈ ਪਿੱਛੋਂ ਫੋਨ ਆਵੇ ਨਾ ਜਾਵੇ ਨਾ ਲੈਣੀ ਬਣੀ ਆਈ ਹੋਈ ਅੱਜ ਇਹ ਵੀ ਤੰਗ ਆ ਗਿਆ ਸਾਰਾ ਉਹ ਲੋਡ ਨਹੀਂ ਓਵਰਲੋਡ ਹੋ ਗਈ ਯਾਰ ਇਹ ਜੇਸੀ ਇਹ ਅੱਧੀ ਟੰਨ ਦਾ ਅੱਧੀ ਤੋਂ ਥੋੜੀ ਜਿਹੀ ਲੱਗ ਰਿਹਾ ਆ ਹੋਈਦਾ ਕੋਈ ਹੈ ਸੁਣ ਹੋ ਗਈ ਹਨਾ ਇਹ ਜੇ ਬੜਾ ਕੁਝ ਹੋਣਾ ਸੁਣ ਮੈਂ ਕਹਿੰਦਾ ਹੋ ਗਿਆ ਕਿ ਥਲੇ ਬੇਸਮੈਂਟ ਵੀ ਉੱਥੇ ਲੈ ਗਿਆ 300 ਪੂਰਾ ਕਰਨਾ ਅੱਜ ਖਾਣ ਪੀਣ ਦਾ ਉੱਤੇ ਪ੍ਰੋਗਰਾਮ ਮੇਰਾ ਜੀ ਅੱਜ ਕੱਲ੍ਹ ਬੰਦ ਹੈ ਕੰਮ ਬੰਦ ਹੋ ਗਿਆ ਹੋ ਗਿਆ ਨਾ ਬੰਦ ਉਹ ਤੇਰਾ ਸਿਸਟਮ 3-4 ਸੈਕਿੰਡ ਐਕਟਿਵ ਜ਼ਿਆਦਾ ਹੈਗਾ